ਵਾਲੇਕੁਮ ਸਲਾਮ ਜੀ, ਕੀ ਹਾਲ ਜੀ? ਠੀਕ ਹੋ? ਅੱਲਾਹ ਦਾ ਕਰਮ। ਮੈਂ ਨਾ ਇੱਥੋਂ ਗੁਜ਼ਰ ਰਿਹਾ ਸੀ, ਤੁਸੀਂ ਲਿਖਿਆ ਹੋਇਆ ਜੀ ਕਿ ਤਮਾਮ ਚੀਜ਼ਾਂ ਕਿਸ਼ਤੋਂ ਪਰ ਹਾਸਲ ਕਰੇ। ਜੀ ਜੀ, ਰਹਿ ਗਏ, ਚਲੋ ਚਲੇ ਜਾਓ। ਤੇ ਕਿੱਥੇ ਗਏ ਭੈਣ? ਕਿਹੜੇ ਭੈਣ? ਓਨਰ ਜਿਹੜੇ ਦੁਕਾਨ ਦੇ ਨੇ, ਮਾਲਕ ਜਿਹੜੇ ਨੇ। ਕਿਹੜੇ ਭੈਣ? ਜਿਹੜੇ ਦੁਕਾਨ ਦੇ ਓਨਰ ਨੇ, ਮਾਲਕ ਜਿਹੜੇ। ਕੁੱਕੂ ਬਿੱਲੀ ਇਲੈਕਟ੍ਰੋਸ਼ਨ ਇਲੈਕਟ੍ਰੋਨਿਕਸ ਹੁੰਦਾ, ਇਲੈਕਟ੍ਰੋਨਿਕਸ। ਦੁਕਾਨ ਮੇਰੀ ਹੈ ਕਿ ਤੇਰੀ ਹੈ? ਤੁਹਾਡੀ ਹੈ। ਮੈਂ ਜੋ ਕਹਿਣਾ ਦੇਖੂ ਉਹ ਮੰਨਣਾ। ਇਲੈਕਟ੍ਰੋਨਿਕ। ਅੱਛਾ, ਇਲੈਕਟ੍ਰੋਨਿਕਸ ਜੀ। ਅੱਛਾ, ਤੇ ਸਰ ਸਾਰੀਆਂ ਚੀਜ਼ਾਂ ਕਿਸ਼ਤਾਂ ਤੇ ਦਿੰਦੇ ਹੋ? ਬਿਲਕੁਲ ਭੈਣ, ਗੱਲਮ ਖੁਦ ਆਪਣੀ ਅਮਾਊਂਟ ਲਾਈ ਹੋਈ ਹੈ। ਫਿਲਹਾਲ 100 ਰੁਪਏ ਦੋ ਮੰਗਦੇ ਹੋ ਤੁਸੀਂ? ਸਰ ਮਜ਼ਾਕ ਆ ਰਿਹਾ ਸੀ ਭਾਈਓ, ਤੇ ਭਾਈ ਨੂੰ ਬੁਲਾਓ ਜ਼ਰਾ ਜਲਦੀ ਕਰਨਾ। ਯਾਰ ਮੈਂ ਹੀ ਤਾਂ ਨਾ, ਮੈਂ ਹੀ ਇਸ ਦੁਕਾਨ ਦਾ ਓਨਰ ਆ, ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਹਦਾ ਮਾਲਕ ਮੈਂ ਆ, ਤੇ ਮੇਰਾ ਮਾਲਕ ਅੱਲਾਹ ਵਾ। ਬੇਸ਼ੱਕ ਬੇਸ਼ੱਕ ਜੀ, ਅੱਲਾਹ ਪਾਕ ਤੇ ਹਰ ਚੀਜ਼ ਦਾ ਮਾਲਕ ਆ ਜੀ, ਕੁੱਲ ਕਾਇਨਾਤ ਦਾ ਮਾਲਕ ਆ ਜੀ। ਤੇ ਕਿੱਥੇ ਗਏ ਭੈਣ ਵੈਸੇ? ਯਾਰ ਤੁਹਾਨੂੰ ਕਹਿੰਦੇ ਆ ਭੈਣ, ਮੈਂ ਹੀ ਆ ਭੈਣ ਇਸ ਦੁਕਾਨ ਦਾ, ਕਿਉਂਕਿ ਪੈਸਾ ਮੈਂ ਲਾਇਆ ਹੋਇਆ ਵਾ, ਮੈਨੂੰ ਹੀ ਭੈਣ ਕਹਿਣਾ ਵਾ, ਹੋਰ ਇੱਥੇ ਭੈਣ ਕੋਈ ਨਹੀਂ ਹੈ। ਭੈਣ ਮੈਂ ਤੁਹਾਨੂੰ ਭੈਣ ਹੈ ਜੀ, ਇਸ ਕਰਕੇ ਕਹਿ ਰਿਹਾ, ਹਾਲਾਂਕਿ ਕਹਿਣਾ ਭਾਨਾ ਨੀ ਮੇਰਾ। ਗੱਲ ਕਰਦੇ ਹੋ ਭਾਜੀ, ਜਦ ਮੈਂ ਮਾਲਕ ਆ ਮੇਰਾ ਹੀ ਬਣਦਾ ਵਾ। ਸਰ ਤੁਹਾਨੂੰ ਲੱਗਦਾ ਨਾ ਕਿ ਤੁਸੀਂ ਮਾਲਕ ਹੋ? ਲੱਗਦਾ ਕੀ ਹੋਇਆ? ਅੱਲਾ ਦੇ ਆ ਬੰਦੇ ਆ, ਜਦ ਪੈਸਾ ਮੇਰਾ ਖਰਚਿਆ ਹੋਇਆ, ਮਾਲ ਮੇਰੇ ਕੋਲੇ ਆਉਂਦਾ ਵਾ, ਮੈਂ ਕੋਈ ਮਾਲ ਗਾਹ ਜਾਂਦਾ ਵਾ, ਤੇ ਮਾਲਕ ਕੌਣ ਹੋਇਆ? ਮਾਲ ਕੀ ਕਹਿ ਰਹੇ ਤੁਸੀਂ? ਮਾਲ ਨੀ ਲੱਗਦਾ, ਮਾਲ ਮਾਲ ਤੁਹਾਡੇ ਕੋਲ ਆਉਂਦਾ ਵਾ, ਮਾਲ ਮੇਰੇ ਕੋਲ ਕੇ ਰਖੋਤਰੀ ਤੇ ਲੋਡ ਕਰਾਉਂਦੇ ਹੁੰਦੇ ਆ ਭਾਈ ਨੇ। ਮੈਂ ਹੀ ਕਰਾਉਣਾ ਵਾ। ਦੇਖਿਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਤੁਸੀਂ ਸਫਾਈ ਵਾਲੇ। ਆ ਮਾਲ ਭਾਈ ਨੇ। ਅੱਛਾ ਅੱਛਾ, ਆਹ ਮਾਲ? ਹਾਂਜੀ। ਉਹ ਮਾਲ ਕੌਣ ਲੈ ਕੇ ਜਾਂਦਾ? ਜਿਹੜਾ ਮਾਲ ਜੀ ਸੁਪਰਵਾਈਜ਼ਰ ਹੋਣੇ ਨਾ ਤੁਸੀਂ? ਉਹ ਨਹੀਂ ਯਾਰ, ਕਿਉਂ ਸੁਪਰਵਾਈਜ਼ਰ? ਮੇਰੀ ਹੈ ਸ਼ਕਲ ਸੁਪਰਵਾਈਜ਼ਰ ਵਾਲੀ, ਤੈਨੂੰ ਕਹਿੰਦਾ ਮੈਂ ਇਸ ਦੁਕਾਨ ਦਾ ਮਾਲ ਲੱਗਾ, ਪਤਾ ਨਹੀਂ ਤੇਰੇ ਸਿਰ ਚ ਬਲ ਦਾ ਲੱਗਾ, ਤੈਨੂੰ ਸਮਝ ਨਹੀਂ ਆਉਂਦੀ ਪੜਿਆ ਲਿਖਿਆ ਬੰਦਾ ਵਾ ਜੀ। ਇਹ ਕੀ ਹੈ ਭੈਣ? ਇਹ ਰਜ਼ਾਕ ਆ ਭੈਣ, ਉੱਥੇ ਮੇਰੇ ਕੋਲ ਮਿਹਨਤ ਕਰ। ਭਾਈ ਰਜ਼ਾਕ, ਕੀ ਹਾਲ ਹੈ? ਠੀਕ ਹੋ? ਓਏ ਹਲੋ ਭਾਈ, ਕੈਸੀ ਗੱਲ ਕਰ ਰਹੇ ਹੋ ਤੂੰ? ਜਾ ਫੇਰ ਕੂਲਰ ਆ। ਅੱਛਾ ਅੱਛਾ ਅੱਛਾ, ਇੰਨਾ ਕੀ ਹੁੰਦਾ ਜੀ? ਇੰਨਾ ਜੀ ਲਾਸ਼ਾਂ ਠੰਡੀਆਂ ਕਰੀ ਦੀਆਂ। ਤੁਸੀਂ ਵੀ ਬਰਫ਼ 'ਚ ਲੱਗੇ ਹੋਏ ਹੋ। ਹਲੋ, ਲੈਣ ਕੀ ਆਏ? ਰਿਸ਼ਤਾ ਲੈਣ ਆਏ ਜੀ, ਨਾਲ ਦੀ ਦੁਕਾਨ। ਮੈਰਿਜ ਵੀਰੋ ਨਾਲ ਦਾ ਵਾ? ਭੈਣ ਕਿਸ਼ਤਾਂ ਦੀ ਦੁਕਾਨ ਆ, ਤੇ ਕਿਸ਼ਤਾਂ ਲਈ ਤੁਸੀਂ ਕੰਮ ਕਰਦੇ ਨੇ। ਮੈਂ ਇਹੀ ਕਹਿ ਰਿਹਾ ਕਿ ਇੰਨਾ ਕੀ ਹੁੰਦਾ ਜੀ, ਇਹ ਕੀ ਕਰਦਾ ਵਾ? ਸਰ ਇਹਨੂੰ ਇੱਥੋਂ ਪਾਣੀ ਪਾਈਏ ਨਾ ਜੀ, ਇਹਦੇ ਵਿੱਚ ਪਾਣੀ ਚੱਲ ਜਾਂਦਾ। ਪਾਣੀ ਪਾਣੀ ਪਾਈਏ ਨਾ ਜੀ, ਪੈਪ ਲਾ ਕੇ ਜੀ ਜੀ, ਇਹਦੇ ਥੱਲੇ ਦੇ ਪੋਰਸ਼ਨ 'ਚ। ਅੱਛਾ, ਸਕਰੀ ਬਣਾਉਂਦਾ ਵਾ ਉਹ? ਕਿਸੇ ਪਿਆਸੇ ਪਿਓ ਦੇ ਆ ਪੁੱਤਾ, ਤੈਨੂੰ ਕਿਉਂ ਨਹੀਂ ਸਮਝ ਆਉਣ ਲਈ? ਤੈਨੂੰ ਮੈਂ ਕੀ ਕਹਿਣ ਲਿਆ ਵਾ, ਇਹਦੇ ਵਿੱਚ ਪਾਣੀ ਜਾਂਦਾ ਵਾ, ਇੱਥੋਂ ਸੈਂਟਰ 'ਚ ਨੂੰ ਛੱਡੀ ਦਾ ਵਾ, ਉਹ ਫਿਰ ਇਹਦੇ ਵਾਸਤੇ ਆਉਂਦਾ, ਫਿਰ ਇੱਥੇ ਛੱਡੀ ਦਾ ਲਾਟੂ ਵਾ ਭਾਈ। ਬਚਪਨ ਤੋਂ ਦਾ ਭਾਈ ਨੂੰ ਦੇਖੋ ਕਿੰਨੇ ਪੜ੍ਹੇ ਲਿਖੇ। ਮੈਂ ਜੀ ਮਾਸ਼ਾਅੱਲਾ 14 ਪੜ੍ਹਿਆ। ਤੁਸੀਂ ਪੜ੍ਹੇ ਹੋ ਭਾਜੀ? ਜੀ ਭਾਜੀ। ਹਾਂਜੀ, ਕਾਲਜ ਦੇ ਵਿੱਚ BA ਕੀਤਾ ਜੀ। ਫਰੇਜ ਹੈ ਜੀ, ਮੈਂ ਲਿਆਂਦੀ ਆ, ਮੈਨੂੰ ਪਤਾ ਵੀ ਇਹ ਚੀਜ਼, ਮੈਨੂੰ ਨਹੀਂ ਤਾਂ ਪਤਾ ਕਿਉਂਕਿ ਪੈਸਾ ਪੈ ਆਓ
ਆ ਕੁੰਡਾ ਤੇ ਭਾਜੀ ਤੇ ਆਪਣੇ ਕੋ ਉਹ ਵੀ ਹੈ ਵਾ ਸਪਿਨਰ ਵੀ ਹੈ ਵਾ ਹਾਂਜੀ ਤੇ ਫਾਸਟ ਬੋਲਰ ਉਹ ਕਿਸੇ ਬਾਂਡੇ ਦੇ ਆ ਪੁੱਤਾ ਤੈਨੂੰ ਕਿਉਂ ਨਹੀਂ ਸਮਝ ਉਹ ਭਾਈ ਇੱਧਰ ਵੀ ਲੱਗੀ ਜਾਂਦਾ ਯਾਰ ਤੂੰ ਇੱਧਰ ਮੇਰੇ ਨਾਲ ਗੱਲ ਕਰ ਭਾਈ ਤੁਹਾਡੇ ਇੱਥੇ ਆਲੇ ਦੁਆਲੇ ਕੋਈ ਗੰਨਾ ਨਾਲਾ ਵੀ ਆ ਹੈਗਾ ਭਾਈ ਡੁੱਬ ਕੇ ਮਰਨਾ ਕੋਈ ਗੰਦਾ ਨਾਲਾ ਹੈ ਵੈਸੇ ਤੁਹਾਡੇ ਕਰੀਬ ਕੋਈ ਨਹੀਂ ਭਾਈ ਤੇ ਬਹੁਤ ਤੁਹਾਡੇ ਕੋਲ ਆ ਰਹੀ ਭਾਈ ਇੱਥੋਂ ਤੈਨੂੰ ਬਹੁ ਆ ਜਾਂਦੀ ਆ ਭਰਾਵਾ ਪਸੀਨਾ ਸਾਫ਼ ਕਰ ਲਾ ਲੱਗਦਾ ਵੱਡੇ ਟਿੰਡੇ ਤੇ ਛਿੱਟੇ ਮਾਰੇ ਹੁੰਦੇ ਜੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਮੈਂ ਲੰਘ ਦਿੰਦੇ ਸੀ ਮੈਂ ਦੇਖਿਆ ਕਿ ਕਿਸ਼ਤਾਂ ਦੀ ਦੁਕਾਨ ਹਰ ਚੀਜ਼ਾਂ ਦੀਆਂ ਨਾ ਕਿਸ਼ਤਾਂ ਕਰਦੇ ਹੋ ਬਿਲਕੁਲ ਭਾਈ ਨਾ ਜੇ ਏਅਰ ਕੂਲਰ ਹੈ ਭਾਈ ਨਾ ਇਹ ਸਾਡੇ ਕੋਲ ਹਾਰਡ ਵੀ ਆ ਹੈਲੋ ਪਾਰਕ ਚ ਆਇਓ ਭਾਜੀ ਸ਼ੂਗਰ ਆ ਤੁਹਾਨੂੰ ਬਾਂਦਰਾ ਮੈਂ ਤੇਰਾ ਮਗਰ ਮਗਰ ਲਈ ਫਿਰਦਾ ਮੈਨੂੰ ਉਹ ਵੀਰ ਉਹ ਭਾਈ ਜੀ ਅੱਛਾ ਅੱਛਾ ਇੱਥੇ ਹੀ ਹੋ ਮੈਂ ਸਮਝਿਆ ਕਿ ਤੁਸੀਂ ਵੈਸੇ ਹੀ ਘੁੰਮਣ ਫਿਰਨ ਗਏ ਆ ਮੇਰਾ ਨਹੀਂ ਨਹੀਂ ਕੀ ਆਇਆ ਭਾਜੀ ਮੈਂ ਨਾ ਐਕਚੁਅਲੀ ਪੁੱਛਣਾ ਤੁਹਾਨੂੰ ਆ ਜਾ ਰਿਹਾ ਸੀ ਇੱਧਰ ਕਿਹੜਾ ਤੇਰਾ ਪਿਓ ਵਾਲੀ ਰਹਿਸ਼ਾ ਮੈਨੂੰ ਦੱਸ ਦੇ ਇੱਕੋ ਵਾਰੀ ਹੈ ਮੈਨੂੰ ਇੰਜ ਹੀ ਤੈਨੂੰ ਫੁੱਲੀਆਂ ਪਾ ਕੇ ਫੜਨਾ ਪੈਣਾ ਉਹ ਗੱਲਾਂ ਕਰਾਂਗੇ ਆ ਬਾਂਦਰਾ ਕੌਣ ਹਾਂ ਖੜਕਾ ਲਾ ਅੰਦਰੋਂ ਆਵਾਜ਼ ਆਵੇ ਕੀ ਲੈਣਾ ਬਾਜੀ ਆ ਦੋ ਬਰਾਂ ਦੇ ਕੋਲੇ ਦੇ ਹੋ ਆ ਗਏ ਯਾਰ ਦਰਵਾਜ਼ਾ ਨਹੀਂ ਹੈ ਭਾਜੀ ਉਹ ਅੰਗਰੇਜ਼ਾਂ ਇਹਨੂੰ ਹਾਇਰ ਕਹਿੰਦੇ ਆ ਭਾਈ ਆ ਕੀ ਹੈ ਦਰਵਾਜ਼ਾ ਵਾ ਤੇ ਮੈਂ ਵੀ ਤੇ ਦਰਵਾਜ਼ੇ ਖੜਕਾਇਆ ਵਾ ਯਾਰ ਤੂੰ ਪਾਗਲ ਇਹ ਉਹਦਾ ਪੱਲਾ ਵਾ ਉੱਤਲਾ ਖੂਲਣ ਵਾਲਾ ਇਹਦੇ ਵਿੱਚ ਪਾਣੀ ਰੱਖੀ ਦਾ ਵਾ ਇਹਦੇ ਵਿੱਚ ਬੋਤਲਾਂ ਠੰਡੀਆਂ ਕਰਨ ਲਈ ਹੁੰਦਾ ਇਹ ਇਹਦੇ ਵਿੱਚ ਕੂਲਿੰਗ ਹੁੰਦੀ ਆ ਭਾਜੀ ਕੋਲੇ ਰੱਖੀ ਦੇ ਹਾਂਜੀ ਇਹਦਾ ਪੁੱਤਰ ਆ ਛੋਟਾ ਕੁੜੀ ਹਾਂਜੀ ਇਹ ਮਾਮਾ ਲੱਭਦਾ ਫਿਰਦਾ ਤੁਸੀਂ ਹਾਂ ਕਰਦੇ ਬਦਤਮੀਜ਼ੀ ਕਰ ਰਹੇ ਹੋ ਭਾਈ ਸਰ ਤੁਸੀਂ ਮੈਨੂੰ ਨਹੀਂ ਕੋਈ ਚੀਜ਼ ਦੇਣੀ ਵੈਸੇ ਕਹਿ ਦੋ ਉਹ ਜਾ ਰਹੇ ਇਹੀ ਇਹੀ ਭਾਈ ਫਰਕ ਹੁੰਦਾ ਜਿਹੜੇ ਮਾਲਕ ਹੁੰਦੇ ਆ ਤੇ ਜਿਹੜੇ ਮੁਲਾਜ਼ਮ ਹੁੰਦੇ ਆ ਉਹ ਯਾਰ ਤੈਨੂੰ ਕੌਣ ਕਹਿੰਦਾ ਮੈਂ ਇੱਧਰ ਲਾ ਦੇਵਾਂ ਤੇ ਮੁਲਾਜ਼ਮ ਹੀ ਆ ਯਾਰ ਹੋਰ ਕੀ ਹੈ ਤੂੰ ਕਿਹੜਾ ਦਿਲ ਦਾ ਡਾਕਟਰ ਯਾਰ ਕਿਉਂ ਮੈਨੂੰ ਕਹਿੰਦਾ ਮੈਂ ਹੁੰਦਾ ਨਾ ਭਾਈ ਇੱਥੇ ਮੈਂ ਪੈਸਾ ਲਾਇਆ ਸੋਹਣਾ ਕਹਿੰਦਾ ਮੈਂ ਕਹਿੰਦਾ ਪੂਰਾ ਮਹੱਲਾ ਕਹਿੰਦਾ ਵਾ ਪੂਰਾ ਆ ਮਾਰਦੀ ਕਹਿੰਦਾ ਹੀ ਤੇਰੀ ਕੌਣ ਮੰਨਦਾ ਵਾ ਅੱਛਾ ਜੀ ਤੂੰ ਯਾਰ ਕੀ ਲੈਣਾ ਕੀ ਆ ਮੇਰਾ ਸੋਹਣਾ ਕਦੋਂ ਗੁੜੀਆਂ ਕੱਢੀ ਦੀਆਂ ਪਲੇਟ ਚੋਲਾ ਵੀ ਫੜੋ ਓਏ ਹੈਲੋ ਸਰ ਕੈਸੀ ਭਾਈ ਗੱਲ ਕਰਨ ਦੇ ਭਾਈ ਤੁਸੀਂ ਕਹਿ ਰਹੇ ਹੋ ਮਤੰਜਨ ਓਏ ਨਹੀਂ ਪਾ ਇਹਨਾਂ ਨੂੰ ਵਾਸ਼ਿੰਗ ਮਸ਼ੀਨ ਆ ਇਲੈਕਟ੍ਰੀਸ਼ੀਅਨ ਤੁਸੀਂ ਮੈਨੂੰ ਸ਼ਕਲੋ ਮਤੰਜਨ ਲੱਗ ਰਹੇ ਹੋ ਇਲੈਕਟ੍ਰੀਸ਼ੀਅਨ ਅੱਛਾ ਤੇ ਭਾਈ ਮੈਂ ਨਾ ਕਿਸ਼ਤਾਂ ਇਹਦਾ ਕੀ ਕਿਸ਼ਤ ਕੀ ਬਣਦੀ ਹੈ ਦੀ ਪੱਖੇ ਦੀ ਕੂਲਰ ਦੀ ਸਪਿਨਰ ਦੀ ਵੱਡਾ ਹੀ ਗਾਹਕ ਆ ਗਿਆ ਪਹੁੰਚਣ ਲੱਗ ਜਾਣੀਆਂ ਭਾਈ ਤੁਹਾਨੂੰ ਦੱਸ ਦਿੰਦੇ ਹਾਂ ਆਓ ਤੁਸੀਂ ਬੈਠੋ ਇੱਧਰ ਆਓ ਮੈਂ ਤੁਹਾਡੇ ਚੇਅਰ ਲੈ ਕੇ ਆਵਾਂ ਇੱਧਰ ਆਓ ਇੱਥੇ ਆਓ ਭਾਈ ਇਹ ਖਾਣਾ ਪੀਣਾ ਕੀ ਆ ਬੁਲਾ ਲੈਣਾ ਬਸ ਯਾਰ ਕਿਹੜੇ ਭਾਈ ਨੂੰ ਭਾਈ ਮੈਂ ਹੀ ਭਾਈ ਨਾ ਬਹਿ ਜਾ
ਮੇਰਾ ਨਾਮ ਕੁੱਕੂ ਤੀਲੀ ਕੱਪੜੇ ਧੋਣ ਦਾ ਕਿਸ਼ਤਾਂ ਤੇ ਤੁਹਾਨੂੰ 2 ਲੱਖ ਦੀ ਪੈ ਜਾਏਗੀ। ਠੀਕ ਹੋ ਗਿਆ, ਤੇ ਕਿਸ਼ਤ ਕਿੰਨੀ ਬਣੇਗੀ ਮਹੀਨੇ ਦੀ? 1 ਮਿੰਟ ਪਾਣੀ। ਮਖਲੂਕ ਦੀ ਖਿਦਮਤ ਕਰਨ ਲਈ ਆਏ ਜੇ, ਦੇਖੋ ਜੀ ਅਸੀਂ ਬੈਠੇ ਇਨਸਾਨੀਅਤ ਲਈ। ਹਾਂਜੀ, ਕੁੱਝ ਲੋਕ ਕਰਦੇ ਨੇ ਇਸ ਤਰ੍ਹਾਂ ਕਿਸ਼ਤਾਂ ਦੇ ਚੀਜ਼ਾਂ ਦੇ ਕੇ ਖਿਦਮਤ ਕਰਦੇ ਨੇ, ਕੋਈ ਸਫਾਈ ਕਰਕੇ ਕਰ ਦਿੰਦੇ ਨੇ। ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹਦੀ ਕਿਸ਼ਤ ਮੈਨੂੰ 1600 ਰੁਪਏ ਦੱਸੀ, ਕੱਖ ਵੀ ਕਸਮੇ ਯਕੀਨ ਕਰੋ ਕੱਖ ਵੀ ਨਹੀਂ ਆਇਆ 1600 ਰੁਪਈਆ। ਨਹੀਂ ਤੇ ਬੰਦਾ ਲੱਗਦਾ ਜੀ ਬੇਸ਼ਕ ਜੀ। ਕਾਰੋਬਾਰ ਕੀ ਕਰਦੇ ਤੁਸੀਂ? ਸਾਡਾ ਲੂਮਾ ਦਾ ਕੰਮ ਆ। ਛੂਮਾ ਲੂਮਾ ਦਾ ਹੋਈਆਂ, ਛੂਮਾ ਕੀ ਹੋਇਆ ਵੀਰੇ? ਲੂਮਾ ਛੂਮਾ ਨੀ ਕਹਿ ਦਿੱਤਾ, ਲੂਮਾ ਛੂਮਾ। ਅੱਛਾ, ਜਿੱਦਾਂ ਜਿਹੜਾ ਸ਼ੁਗਰ ਮੁਗਲ ਹੈ। ਹਾਂਜੀ ਹਾਂਜੀ, ਅਸੀਂ ਉਹਨਾਂ ਮੈਨੂੰ ਬਹੁਤ ਬੁਰੇ ਲੱਗ ਰਹੇ। ਮੈਂ ਤੁਹਾਨੂੰ ਨਾਲ ਮਜ਼ਾਕ ਤਾਂ ਨਹੀਂ ਕੀਤਾ, ਤੁਹਾਨੂੰ ਨਾਲ ਬਦਤਮੀਜ਼ੀ ਤਾਂ ਨਹੀਂ ਕੀਤੀ, ਕਿਉਂਕਿ ਮੈਨੂੰ ਸਾਡੇ ਕੰਮ ਦੇ ਇੱਕ ਮਿੰਟ ਫੋਨ ਆ ਗਿਆ, ਇੱਕ ਮਿੰਟ ਪਾਰਟੀ ਦਾ ਫੋਨ ਆ ਗਿਆ। ਇੱਕ ਬਾਲਟੀ ਦਾ? ਨਹੀਂ ਨਹੀਂ। ਅੱਛਾ, ਜਿਹਨਾਂ ਦੀ ਬਾਲਟੀ ਤੁਸੀਂ ਲੈ ਕੇ ਆਏ ਸੀ? ਓ ਭਾਈ, ਪੈਟਰੋਲ ਲਈ ਤੈਨੂੰ ਕਿਉਂ ਐਸਾ ਲੱਗ ਰਿਹਾ ਮੈਂ ਐਕਸਰੇ ਇਕੱਠੇ ਕਰਕੇ ਵੇਚਦਾ? ਤੈਨੂੰ ਇਹ ਲੱਗ ਰਿਹਾ ਕਿਉਂ ਲੱਗ ਰਿਹਾ ਤੈਨੂੰ? ਤੂੰ ਮੈਨੂੰ ਕਿਉਂ ਨੀ ਮੰਨਣ ਡਿਆ ਵੀ ਇਹ ਮੇਰੀ ਦੁਕਾਨ? ਸਰੀਆ ਵੀ ਹੈ ਤੁਹਾਡੇ ਕੋਲ? ਸਰੀਆ ਕੀ ਗੱਲ ਹੈ, ਤੂੰ ਸੋਚਦਾ ਸਰੀਆ ਕੀ ਹੋਇਆ? ਸ਼ੀਸ਼ਾ ਹੈ ਜੇ ਜੀ ਭਾਣ, ਸ਼ੀਸ਼ਾ ਹੈਗਾ ਤੇ ਮੂੰਹ ਕਿਉਂ ਨੀ ਦੇਖਦੇ ਆਪਣਾ? ਅਸੀਂ ਕਿਹੜੀ ਗੱਲ ਕਰਦੇ ਸਰ, ਤੁਹਾਨੂੰ ਅਸੀਂ ਦੱਸਿਆ ਵਾ ਜੇ ਅਸੀਂ ਬੈਠੇ ਹੀ ਤੁਹਾਨੂੰ ਦੱਸਿਆ ਨਾ ਵੀ ਉਹ ਜਿਹੜੀ ਹਾਇਰ ਆ ਉਹਦੀ ਵੀ ਤੁਹਾਨੂੰ ਦੱਸਿਆ ਵੀ ਕਿਹਨੇ ਹਾਇਰ ਕੀਤੀ? ਇਹ ਅਸੀਂ ਹਾਇਰ ਕੀਤੀ, ਪੈਸੇ ਲਾ ਕੇ ਹਾਇਰ ਕੀਤੀ।
ਤੇ ਇਹ ਵੀ ਤੁਸੀਂ ਦੱਸੀ 1600 ਰੁਪਏ ਕਿਸ਼ਤ ਜੀ। ਮਹਿੰਗਾਈ ਭਾਵੇਂ ਦੇਖੋ ਕਿੱਥੇ ਪਹੁੰਚੀ ਹੋਈ ਆ, ਅੱਜ ਦੇਖੋ ਘਿਓ ਦਾ ਰੇਟ ਚੈੱਕ ਕਰੋ ਕਿੱਥੇ ਗਿਆ। ਹਾਂ ਤੇ ਭਾਵੇਂ ਚੀਨੀ ਦੇਖੋ ਕਿੱਥੇ ਗਈ ਹੋਈ ਆ, ਤੇ ਜਪਾਨੀ ਫਲ ਕਿੱਥੇ ਗਿਆ, ਬੈਠੇ ਆ ਨਾ ਅਸੀਂ ਆਸਾਨੀ ਕਰਨ ਲਈ ਬੈਠੇ ਆ, ਲੋਕਾਂ ਦਾ ਅਹਿਸਾਸ ਕਰਨ ਲਈ ਬੈਠੇ ਆ। ਤੁਸੀਂ ਪਹਿਲਾਂ ਥੋੜਾ ਹਿਸਾਬ ਤੇ ਕਰੋ। ਹਾਂਜੀ, ਉਹਦੀ ਤੁਹਾਨੂੰ 1600 ਰੁਪਇਆ ਕਿਸ਼ਤ ਦੱਸੀ ਆ, ਇਹਦੀ ਪਾਣੀ ਤੁਹਾਨੂੰ 900 ਰੁਪਇਆ ਦੱਸੀ ਆ। ਤੇ ਕੂਲਰ ਦੀ ਸਰ, ਉਹ ਕੂਲਰ ਦੀ 800 ਰੁਪਇਆ ਸਰ। ਤੇ ਸਪਿਨਰ ਦੀ, ਸਪਿਨਰ ਦੀ ਪਾਣੀ ਤੁਹਾਨੂੰ ਦੱਸਿਆ ਵੀ ਇਹਦਾ 900 ਰੁਪਇਆ ਦੱਸੀ ਆ। ਅੱਛਾ ਜੀ, 1600 ਰੁਪਏ ਦੀ ਹੋ ਗਈ ਫਰਿੱਜ ਜੀ। ਫਰਿੱਜ 1600 ਦੀ ਦੋਗੇ ਮੈਨੂੰ? ਨਹੀਂ ਨਹੀਂ, ਕਿਸ਼ਤਾਂ ਦੇ। ਅੱਛਾ ਅੱਛਾ, ਕਿਸ਼ਤਾਂ ਉਹ ਜੀ ਕਿਸ਼ਤ 1600 ਰੁਪਇਆ ਪਾਣੀ ਮਹਾਨਾ ਮਹਾਨਾ ਉਜਰਤ। ਹਾਂ, ਜਿੱਦਾਂ ਤੁਸੀਂ ਮਹੀਨੇ ਬਾਅਦ 100 ਰੁਪਇਆ ਲੈਂਦੇ ਆ, ਉਹ ਅਸੀਂ ਕੂੜਾ ਚੱਕਦੇ ਹਾਂ। ਉਹ ਕੂੜਾ ਭਾਈ, ਕੂੜਾ 1600 ਰੁਪਇਆ ਦੀ ਕਿਸ਼ਤਾਂ ਮਹਾਨ। ਸਰ ਤੁਹਾਡੀ ਫੇਵਰੇਟ ਡਿਸ਼ ਤੇ ਮਲੋਦ ਰੋੜੀ ਪੂੜਾ ਏਦਾਂ ਨਹੀਂ ਹੋਣੀ ਕੋਈ ਚੀਜ਼? ਮੇਰਾ ਪੀਸੀ ਚ ਖਾਣਾ ਹੁੰਦਾ। ਹਾਂਜੀ, ਪੀਸੀ ਚ। ਹਾਂਜੀ, ਭੋਲਾ ਚਿਕਨ ਵਾਲਾ। ਉਹ ਭਾਈ ਭੋਲਾ ਨੀ, ਤੁਸੀਂ ਸਰ ਲੈਣਾ ਕੀ? ਤੁਸੀਂ ਹਰ ਚੀਜ਼ ਕਿਸ਼ਤਾਂ ਦੇ ਦਿੰਦੇ ਹੋ? ਬਿੱਲ ਬਹੁਤ ਜ਼ਿਆਦਾ ਆ ਗਿਆ ਭਾਇਨ ਐਰਕੀ ਨਾ, ਤੁਹਾਨੂੰ ਕਿੰਨਾ ਆਇਆ ਬਿੱਲ ਭਾਜੀ? ਉਹ ਭਾਇਨ ਮੈਨੂੰ ਤਾਂ ਘਰ ਦਾ 54,000 ਰੁਪਇਆ ਬਿੱਲ ਆ। ਬੜਾ ਬਿੱਲ ਆ ਜੀ, 54,000। ਹਾਂਜੀ, ਤੇ ਦੁਕਾਨ ਦਾ? ਇਹਦਾ ਯਾਰ ਮੇਰੇ ਜ਼ਿਹਨ ਚ ਨਹੀਂ ਆਇਆ। ਉਹੀ ਦੁਕਾਨ ਦੇ ਮਾਲਕ ਨੂੰ ਪਤਾ ਹੋਣਾ। ਹਾਂ, ਕਿਹੜਾ ਮਾਲਕ ਨੂੰ ਪਤਾ ਹੋਣਾ? ਮਾਲਕ ਮੈਂ ਆ, ਮੈਨੂੰ ਪਤਾ ਹੋਣਾ ਚਾਹੀਦਾ ਦੁਕਾਨ ਮੇਰੀ ਆ, ਪੱਕੇ ਥੱਲੇ ਮੈਂ ਬਣਨਾ, ਲਾਈਟਾਂ ਮੇਰੀਆਂ ਚੱਲਦੀਆਂ, ਮੈਨੂੰ ਪਤਾ ਹੋਣਾ ਚਾਹੀਦਾ। ਤੇ ਫਿਰ ਦੱਸ ਕਿੰਨਾ ਹੋਣਾ? ਉਹ ਪਾਇਨ 70,000 ਰੁਪਇਆ ਆਇਆ। 70,000? ਦੇਖੋ ਤੁਹਾਨੂੰ ਦੁਕਾਨ ਦਾ 70 ਆਇਆ, ਮੈਨੂੰ ਮੇਰੇ ਘਰ ਦਾ 70 ਆਇਆ। ਤੇ ਮੈਂ ਨੰਗੇ ਮੇਰੇ ਤੇ ਲਿਆ ਸੀ ਤਮਾਮ ਚੀਜ਼ੋਂ ਕੀ ਕਿਸ਼ਤੇ, ਤਮਾਮ ਚੀਜ਼ਾਂ ਕਿਸ਼ਤੋਂ ਪਰ ਹਾਸਲ ਕਰੇ। ਬਿਲਕੁਲ ਭਾਜੀ, ਮੈਂ ਇਸ ਕਰਕੇ ਤੁਹਾਡੀ ਖਿਦਮਤ ਹਾਜ਼ਰ ਹੋਇਆ ਕਿ ਮੈਨੂੰ 70,000 ਰੁਪਇਆ ਘਰ ਦਾ ਬਿੱਲ ਆ ਗਿਆ। ਆ ਜਾਂਦਾ, ਤੁਸੀਂ ਚੀਜ਼ ਪਸੰਦ ਕਰੋ। ਮੇਰੀਆਂ ਕਿਸ਼ਤਾਂ ਕਰੋ ਭਾਜੀ, ਬਿੱਲ ਦੀਆਂ। ਹਾਂਜੀ ਯਾਰ, ਤੂੰ ਪਾਗਲ ਭਾਜੀ, ਤੁਸੀਂ ਸਾਰੀ ਚੀਜ਼ਾਂ ਦੀਆਂ ਕਿਸ਼ਤਾਂ ਕਰਤੀਆਂ, ਫਰਿੱਜ ਦੀਆਂ ਕਰਤੀਆਂ, ਪੱਖੇ ਦੀਆਂ ਕਰਤੀਆਂ, ਕੂਲਰ ਦੀਆਂ ਕਰਤੀਆਂ, ਸਪਿਨਰ ਦੀਆਂ ਕਰਤੀਆਂ, ਬਿੱਲ ਦੀਆਂ ਵੀ ਕਰ ਦੋ। ਤੂੰ ਯਾਰ, ਤੂੰ ਸਾਨੂੰ ਪਾਗਲ ਸਮਝਿਆ ਹੋਇਆ ਵਾ, ਉੱਠ ਇੱਥੋਂ ਭਾਜੀ, ਉੱਠੋ ਕਿ ਤੁਸੀਂ ਬਦਤਮੀਜ਼ੀ ਕਰ ਰਹੇ ਹੋ। ਓ ਲਿਖਿਆ ਨਹੀਂ ਵਿੱਚ, ਬਾਹਰ ਲਿਖਿਆ ਕਿਤੇ ਨਹੀਂ ਤੁਸੀਂ ਬਿਲਡਿੰਗਾਂ ਕਿਸ਼ਤਾਂ ਕਰਦੇ ਭਾਜੀ? ਲੇਕਰ ਕਰੋ ਨਾ। ਓ ਅਸੀਂ ਨਹੀਂ ਕਰਦੇ ਹੋ ਭਾਜੀ, ਸਾਲ ਲਈ ਹੋਰੀਆਂ ਕੀਤੀਆਂ ਕਿਸ਼ਤਾਂ। ਆਹੋ, ਤੇਰੀਆਂ 6 ਮਹੀਨੇ ਦੀਆਂ ਕਰ ਦੋ। ਓ ਜੀ, 6 ਮਹੀਨੇ ਦੀਆਂ ਮੈਂ ਤੇਰੀਆਂ ਸਾਲ ਦੀਆਂ ਨਹੀਂ ਕਰੀਆਂ, ਉੱਤੇ ਤਾਂ ਮੇਰਾ ਭਰਾ 2 ਸਾਲ ਦੀਆਂ ਕਰਦੇ। ਓ ਜਾ ਬਗਾ ਹੋ, ਦੇਖ ਜੇ ਜ਼ਬਾਨ ਨਿਕਲ ਪਾ ਗਾ ਯਾਰ। ਕਰਦੇ ਯਾਰ, ਕਿਹੜੀ ਗੱਲ ਆ? ਓ ਜਾ ਕੰਮ ਕਰ ਰਹੇ ਯਾਰ। 70,000 ਤੂੰ 90,000 ਦੀਆਂ ਕਰਦੇ, ਮੈਨੂੰ ਕਿਉਂ ਭਜਾਉਣ ਦਿਆ? ਕੁਝ 2 ਸਾਲ ਦੀਆਂ ਕਰ ਦੋ। ਓ 2 ਸਾਲ? 13 ਸਾਲ ਦੀਆਂ ਕਰਦੇ। ਓ ਤੇਰੇ 2 ਸਾਲ ਤੇ ਵੀ ਲਾਣ, ਤੇਰੇ 3 ਸਾਲ ਤੇ ਵੀ ਲਾਣ, ਤੈਨੂੰ ਤਾਂ ਓ ਮੈਂ ਕੰਟੂ ਲੱਗਣਾ ਨਾ, ਸੱਚ ਮਾਰਨਾ। ਚੱਲ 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 ਭਾਜੀ, ਬਿੱਲ ਦੀਆਂ ਕਿਸ਼ਤਾਂ ਹੀ ਕਰਨੀਆਂ। ਓ ਚੰਦ ਹੋ, ਓ ਅੱਜ ਕੰਮ ਕਰਾ ਦਿਆ ਜਾ ਰਿਹਾ।